गुड मॉर्निंग जी। तो अज दिन बुधवार असी रात रुके सी इस गैसट हाउस बच्चे ले तो हूँ असी तैयारी कर रहे हैं खरदुंगला पास जाने की। गड्डियां अपनी रेडी आ, एक थार ते एक अपनी स्विफ्ट स्टिकर लग चुके ने, धुप पूरी है, सवेरे बदल सी, हुण उपर शायद लगता आ कहिंदे कि मीह मूह पैंदा आ। ते बाकी देखो कटरीना बुलाई हुई है ते ओह परनेसर साहब ने अज पूरी पूरी मस्ती बच्चे फुल जोश बच्च है जी। तो गड्डी अपनी भी गर्म हो रही है। तो भाजी हुणी चार दिन हो गए लगता ड्राइव करदे आ, मैनू गड्डी फलाउंदे ही नहीं है, हमेशा गर्म ही रहिंदे आ। इस गड्डी दी तस्वीर गर्म ही आ। तो आप देखो किदां लगूगा, किदां लगा गड्डी ते इह आपां हुण स्टिकर लाया। बाकी गैसट हाउस बहुत वधिया सीगा, बहुत वधिया कमरे, खाना पानी बहुत वधिया, बहुत जैनुअन रेट। तो इहदा जिहड़ा एड्रैस तुहानू मैं शेयर कर दूंगा, बाकी तुसीं आओ इत्थे। तो परमिट असीं बना लिया सीगा इत्थे। सर मेरी गल सुनो, पंज पेपर सानूं दे, पंज तुसीं रखो, ते जिहड़ी गड्डी मोहरे होऊगी ਉਹ ਆਪਣਾ ਪੇਪਰ ਦੇ ਦੇਵੇ। ਕਹਿ ਦੇਵੇ ਦੋ ਗੱਡੀਆਂ ਸਾਡੀ ਮਗਰ, ਇੱਕ ਗੱਡੀ ਮਗਰ ਹੋਰ ਆਉਂਦੀ ਹੈ। ਆਪਾਂ ਇਹ ਨਹੀਂ ਕਿ ਇੱਕ ਤੂੰ ਦੇ ਦੇ ਇੱਕ ਮੈਂ ਦੇ ਦੇਵਾਂ। ਚਲੋ ਪਰਮਿਟ ਆਪਣਾ ਬਣ ਗਿਆ ਸੀਗੇ, ਠੀਕ ਹੈ ਜੀ, ਚਲੋ ਚੱਲੀਏ ਫਿਰ। ਫਾਈਨਲੀ ਆਪਾਂ ਖਰਦੁੰਗਲਾ ਰੋਡ ਚੜ ਗਏ ਹਾਂ ਅਤੇ ਚੜ੍ਹਾਈ ਸ਼ੁਰੂ ਹੋ ਚੁੱਕੀ। ਇੱਥੋਂ 40 ਕਿਲੋਮੀਟਰ ਖਰਦੁੰਗਲਾ ਪਾਸ ਆ। ਰਸਤੇ ਵਿੱਚ ਜਿਹੜੇ ਜਿਹੜੇ ਵਿਊ ਆਊਗੇ ਤੁਹਾਨੂੰ ਮੈਂ ਦਿਖਾਊਂਗਾ ਅਤੇ ਇੰਜੋਏ ਕਰੂੰਗਾ ਮੈਂ ਵੀ, ਤਾਂ ਤੁਹਾਨੂੰ ਵੀ ਇੰਜੋਏ ਪੂਰਾ ਕਰਾਊਂਗਾ। ਕਰੋ ਵਿਊ ਚੈੱਕ ਕਰੋ ਇੱਕ ਵਾਰੀ, ਕਿੰਨਾ ਸੋਹਣਾ ਲੱਗਦਾ ਪਿਆ। ਇਹ ਸਾਰਾ ਲੇਹ ਸ਼ਹਿਰ ਹੀ ਹੈ ਜੀ, ਬਹੁਤ ਤਕੜਾ ਲੇਹ ਸ਼ਹਿਰ ਬਈ, ਬਹੁਤ ਤਕੜਾ ਸ਼ਹਿਰ ਇਹ। ਸਿੱਧੀ ਖੜੀ ਚੜ੍ਹਾਈ ਆ ਮੋੜ ਤੇ, ਬਿਲਕੁਲ ਪਹਿਲੇ ਗਿਆ ਸੀ ਚੜ੍ਹਦੀ ਗੱਡੀ, ਗੱਡੀ ਦੂਜਾ ਮੰਗਦੀ ਨੀ ਦੂਜਾ ਗੱਡੀ ਉੱਥੇ, ਉਹ ਕਹਿੰਦੀ ਬਸ ਕੋਈ ਪਹਿਲੇ ਤੋਂ ਵੀ ਅੱਧਾ ਗੇਅਰ ਹੈਗਾ ਉਹ ਪਾ ਦਿਓ। देखो दो चीजा हुंदियां, गड्डी दी परफॉर्मेंस डिपेंड करदी ड्राइवर ते, इह ते मैटर नहीं करदा गड्डी कहड़ी आ। ऐसे ते कोई बंदा देखिया हरियाणे तो, सॉरी राजस्थान तो आया आ, हैंडीकैप मुंडा आ, ਉਹ ਦੋ ਪਿੱਛੇ ਸਕੂਟਰੀ ਨੂੰ ਦੋ ਪਹੀਏ ਲੱਗੇ ਹੋਏ ਆ, ਉਹ ਵੀ ਇੱਥੇ ਤੱਕ ਆਇਆ ਹੋਇਆ ਦੋ ਜਾਣੇ। ਸੋ ਇਹੀ ਗੱਲ ਆ ਕਿ ਇੱਥੇ ਮੈਟਰ ਨਹੀਂ ਕਰਦਾ ਤੁਹਾਡੇ ਕੋਲ ਸਾਧਨ ਕੀ ਆ, ਜੇ ਤੁਹਾਡੇ ਕੋਲ 4x4 ਗੱਡੀ ਚਾਹੀਦੀ ਹੈ, ਨਹੀਂ ਤੁਹਾਨੂੰ ਜਜ਼ਬਾ ਚਾਹੀਦਾ, ਜਨੂੰਨ ਚਾਹੀਦਾ ਅਤੇ ਬੰਦਾ ਚਲਾਉਣ ਵਾਲਾ ਚਾਹੀਦਾ, ਸਾਰੇ ਆ ਸਕਦੇ ਘੁੰਮ ਸਕਦੇ ਇੱਥੇ। ਬਾਕੀ ਤੁਸੀਂ ਸੜਕ ਦਾ ਵਿਊ ਇੰਜੋਏ ਕਰੋ ਥੋੜ੍ਹਾ ਜਿਹਾ, ਅਤੇ ਮੋਹਰੇ ਜਿਗ ਜਗ ਸ਼ੁਰੂ ਹੋਏ ਨਹੀਂ ਫਿਰ, ਅਤੇ ਫਿਰ ਤੁਹਾਨੂੰ ਮਿਲਾਵਾਂਗੇ ਖਰਦੁੰਗਲਾ ਟੋਪ। ਲਓ ਜੀ ਆਪਾਂ ਸਾਊਥ ਪੁੱਲੋਂ ਆ ਗਏ ਹਾਂ, ਅਤੇ ਖਾਂ ਤੁਸੀਂ ਰੋਡ ਚੈੱਕ ਕਰੋ, ਸਿੱਧਾ ਹੀ ਕਿਹੜੀਆਂ ਚੜ੍ਹਾਈਆਂ ਨਿਕਲੀਆਂ ਹੁਣ। ਅਤੇ ਸਾਊਥ ਪੁੱਲੋਂ ਖਰਦੁੰਗਲਾ, ਬਸ ਇੱਥੋਂ ਖਰਦੁੰਗਲਾ ਦੇ ਜਿਹੜਾ ਪਾਸ ਦੀ ਚੜ੍ਹਾਈ ਸ਼ੁਰੂ ਹੋ ਗਈ ਆ, ਹੁਣ ਬਸ ਸਿੱਧਾ ਹੀ ਉੱਪਰ ਹੀ ਜਾਣਾ। ਸਾਊਥ ਪੁੱਲੋਂ ਰਹਿ ਗਿਆ ਇੱਥੋਂ 6 ਕਿਲੋਮੀਟਰ,
ਤੇ ਸਾਹਮਣੇ ਕੋਈ ਕੋਈ ਵਿਊ ਪੁਆਇੰਟ ਆਉਂਦਾ ਪਿਆ ਹੈ ਰੁਕ ਕੇ ਦੇਖਣਾ ਜੋ ਕਿ ਰੁਕ ਕੇ ਦੇਖਦੇ ਆਪਾਂ ਇੱਥੇ ਇੱਕ ਸੀਟ ਮਿਲੂਗਾ ਹਾਂ ਥੋੜਾ ਜਿਹਾ ਆਪਾਂ ਆਪਣੇ ਥੋੜੇ ਜਿਹਾ ਤਸੱਲੀ ਹੋ ਜੂਗੀ ਥੋੜਾ ਰੁਕ ਕੇ ਫਿਰ ਆਪਾਂ ਅੱਗੇ ਵਧਾਂਗੇ ਰਾਸ਼ੀ ਜਾਦਾ ਹੈ ਨਾ ਤੁਹਾਡੀ ਉੱਤੇ ਹੁਣ ਬਰਨ ਹੈ ਸਰਦਾਰ ਭਾਈ ਉਹੀ ਭਲਾ ਲਓ ਤੁਹਾਨੂੰ ਇੱਕ ਵਿਊ ਚੈੱਕ ਕਰਾਈਏ साढ़े चौदह हजार फुट की ऊंचाई से साउथ पुलू रह गए तीन किलोमीटर थले देखे जाए कुछ नहीं बदलों तो उपर आ चुके असि इस वेले ते बाकी हाले भी 4000 फुट उपर होर जाना असी बाकी तुसी बने रहो रोड देखो तुसी नैरो रोड आ थोड़ा जा ड्राइव केयरफुल हो के चलानी करनी पै रही गड्डी बाकी ठीक है हाले तक परमात्मा की कृपा बहुत ही वधिया सफर रहा चलता तो बने रहो वीडियो तुहानू होर भी दिखावांगे अगे लो जी फाइनली आपां साउथ पुल पहुँच गए हाँ इतने कुछ खान पीन दुकाना है मतलब इतने कुछ खा पी सकता है ते ट्रक वाले भाई साहब सानू सैन नहीं दे रहे मर्जी इन्हां दी आ कोई चक्कर नहीं कहां मिल जाऊगी लो जी साउथ पुलू पहुंच गए आपां इतने जिन्हें मतलब अपने खान पीन समान इतने मिल जाता वा भी जिन्हें खाना है तो खा बर्फ के पहाड़ शुरू हो गए आनेर पर 14-15 किलोमीटर रह गया हूँ अपना खरदुंगला पास तो ठंड शुरू हो गई आनू मोहरे व्यू दिखाने चेक करो एक बारी ओ देखो बर्फ लद्या पाया पहाड़ बर्फ नाल शायद लगता इदा कि ताजी बर्फबारी हुई है हाइट असी घट्टो घट 15-16 हज़ार फुट से होने तो बर्फ वाले पहाड़ भी साढ़े तो थले हो गए हूँ हाइट तो एक गल होर इतने रात ताज़ा बर्फबारी हुई है क्योंकि बदलबारी सानू हो राती तो पता लग गया कि वो करके बर्फबारी बिल्कुल ताज़ा हुई है आ देखो नोट करो सड़क भी गिली है सड़क बिल्कुल ताज़ा बर्फबारी हुई है बिल्कुल बर्फ साफ है तो रोड हाले तक रोड वधिया मिले आपां नूं कोई इदां दी परेशानी नहीं आई बाकी अगे तुहानूं दिखावांगे होर भी असीं रुके राह दे विच तुहानूं एक चीज़ दिखाने बर्फ ये देख लो जी चीजा करके जाने जाता ये आ लो नगा दिए किसी दे बर्फ भी आ देखो ताजी बर्फ पई आ रात ताजी बर्फ पई बर्फबारी हुई है इत्थे पत्थर लगाओ थले बंगला पास जाम लग्या बहुत तकड़ा तो इतने ना हल्की हल्की स्नोफॉल हो रही है कैमरे में कैद नहीं होनी पर बरीक बरीक दाने डिग रहे हैं तो बस रश देखो बाकी तो इतने खरदुंगला पास गड्डी साड़ी बहुत आराम ना उपर आ गई तो खरदुंगला पास शायद तुहानू नजर आवे कैमरे च वर्ल्ड हाईएस्ट कैफे कर दूंगा 18380 रश बहुत है इतने कर दूंगा पास अच लाइन लगी पई है फोटो की खरदुंगला पास रश कि चढ़िया उत्ते इतों फोटो करा ली अभी बाकी लो नजारे
ਤੇ ਭਾਜੀ ਵੀ ਨਹੀਂ ਆਪਾਂ ਨੂੰ ਫੇਰ ਟੱਕਰ ਕੇ ਇੱਥੇ ਭਾਜੀ ਨੇ ਆਪਣੇ ਫੇਰ ਟੱਕਰ ਕੇ ਆਪਣੇ ਨਾਲ ਨਾਲ ਆ ਰਹੇ ਭਾਜੀ ਹੁਣੀ ਤੇ ਵਧੀਆ ਲੱਗਦਾ ਇਹਨਾਂ ਨਾਲ ਬਹੁਤ ਗੱਲ ਕਰਕੇ ਥੈਂਕ ਯੂ ਵੀਰੇ ਥੈਂਕ ਯੂ ਵੈਰੀ ਮੱਚ ਤੇ ਸਨੋਫਾਲ ਹੋ ਰਹੀ ਹਲਕੀ ਹਲਕੀ ਦੇਖੋ ਕੈਮਰੇ ਵਿੱਚ ਤੁਹਾਨੂੰ ਮਾੜੀ ਮਾੜੀ ਨਜ਼ਰ ਆਵੇ ਹਰ ਦੁੰਗਲਾ ਤੋਂ ਥੱਲੇ ਜਾ ਰਹੇ ਹੁਣ ਆਪਾਂ ਤੁਸੀਂ ਇੱਕ ਵਾਰੀ ਬਰਫ ਚੈੱਕ ਕਰੋ ਤੇ ਬਰਫ ਚੈੱਕ ਕਰੋ ਅਗਰ ਤੁਸੀਂ ਇੱਥੇ ਲੋਕ ਉੱਪਰ ਤੱਕ ਗਏ ਹੋਏ ਆ ਤੁਰ ਕੇ ਪਤਾ ਨਹੀਂ ਕਿਉਂ ਇਹ ਇੰਨਾ ਖੱਪ ਕਰਦੇ ਆ ਤੇ ਭਰਿਆ ਪਿਆ ਬਰਫ ਨਾਲ ਤੇ ਇੱਕ ਗੱਲ ਤੁਹਾਨੂੰ ਕਹਿਣੀ ਸੀਗੀ ਤੇ ਆਹ ਦੇਖੋ ਅਸੀਂ ਮਸ਼ਕ ਕਪੂਰ ਨੂੰ ਭੰਨ ਕੇ ਇਸ ਕੱਪੜੇ ਵਿੱਚ ਬੰਨਿਆ ਹੋਇਆ ਤੇ ਟਾਈਮ ਟਾਈਮ ਨਾਲ ਇਹਨੂੰ ਸੁੰਘਦੇ ਪਏ ਆ ਬਹੁਤ ਵਧੀਆ ਚੀਜ਼ ਹੈ ਇਹ ਆਕਸੀਜਨ ਦੀ ਕਮੀ ਪੂਰੀ ਕਰਦੀ ਆ ਹੁਣ ਆਪਾਂ ਜਾਣਾ ਕਿੱਥੇ ਥੱਲੇ ਚਲੋ ਕੀ ਨਾਮ ਉਹਦਾ ਪੈਂਗੋਂਗ ਲੇਕ ਤੇ ਹੁਣ ਆਪਾਂ ਜਾ ਰਹੇ ਹਾਂ ਇੱਥੋਂ ਸਿੱਧਾ ਪੈਂਗੋਂਗ ਲੇਕ ਨੁਬਰਾ ਵੈਲੀ ਸਾਡਾ ਕੈਂਸਲ ਹੋ ਗਿਆ ਹੈ ਨੁਬਰਾ ਵੈਲੀ ਅਗਲੀ ਵਾਰ ਆਵਾਂਗੇ ਤੇ ਫਿਰ ਆਪਾਂ ਕਵਰ ਕਰਾਂਗੇ ਇੱਕ ਆ ਮੁਸ਼ਕਪੁਰ ਇਹ ਡੱਬੀ ਬਹੁਤ ਜ਼ਰੂਰੀ ਆ ਪਲੱਸ ਖਜੂਰਾਂ ਆਪਣੀ ਐਨਰਜੀ ਨੂੰ ਪੂਰਾ ਕਰਦੀ ਹੈ ਖਰਦੁੰਗਲਾ ਵੈਲੀ ਬਿਲਕੁਲ ਲਾਈਨਾਂ ਚ ਬਣਿਆ ਵਾ ਜੀ ਇਹ ਬਾਅਦ ਫੋਟੋ ਲਵਾਂਗੇ ਬਾਅਦ ਚੱਲੇ ਚੱਲੇ ਚਲੋ ਇੱਧਰ ਆ ਗਈ ਵੀਡੀਓ ਮੇਰੀ ਨਜ਼ਾਰਾ ਚੈੱਕ ਕਰੋ ਨਜ਼ਾਰਾ ਜੀ ਐਂਡ ਗੱਲਬਾਤ ਇਹਦੇ ਫੋਟੋ ਵਗੈਰਾ ਨਾਲ ਹੀ ਲੈਣੇ ਅੱਖਾਂ ਚਮਕਦੀਆਂ ਪਈਆਂ ਪੂਰੀਆਂ ਅੱਖਾਂ ਚ ਪੈਂਦੀ ਆ ਲਾਈਟ ਰਿਫਲੈਕਟ ਤੇ ਖਰਦੁੰਗਲਾ ਪਾਸ ਤੋਂ ਥੱਲੇ ਆ ਕੇ ਅਸੀਂ ਉੱਥੇ ਰੁਕੇ ਹੋਏ ਹਾਂ ਤੇ ਜਦ ਇਹਦੀ ਹਾਈਟ ਹੈਗੀ 15,000 ਸਮਥਿੰਗ ਫੁੱਟ ਤੇ ਇੱਥੇ ਹੁਣ ਚਾਹ ਚੂਹ ਪੀਵਾਂਗੇ ਜੇ ਕੁਛ ਮਾੜਾ ਮੋਟਾ ਖਾਵਾਂਗੇ ਤੇ ਬਟ ਸਾਡੇ ਬੰਦੇ ਉੱਪਰ ਹੈਗੇ ਕਿਤੇ ਉਹਨਾਂ ਦੀ ਵੇਟ ਕਰ ਰਹੇ ਹਾਂ ਤੇ ਦੇਖਦੇ ਹਾਂ ਫਿਰ ਆ ਕੇ ਜਾ ਕੇ ਚਾਹ ਚੂਹ ਪੀਂਦੇ ਹਾਂ ਆਪਾਂ ਤੇ ਉਹ ਸਾਡੇ ਬੰਦੇ ਹੁਣ ਆਏ ਆ ਲਓ ਜੀ ਸਾਡੇ ਬੰਦੇ ਵੀ ਆ ਗਏ ਆ ਤੇ ਚਾਹ ਪੀਏ ਹੁਣ ਅਸੀਂ ਆਰਡਰ ਕੀਤਾ ਸੀਗਾ ਬ੍ਰੈਡ ਆਮਲੇਟ ਆਪਾਂ ਆਪਣਾ ਖਾ ਲਿਆ ਹੁਣ ਇਹਦਾ ਵੀ ਮੈਂ ਚੱਕ ਲਿਆ ਆ ਕਿ ਮੈਨੂੰ ਭੁੱਖ ਬਹੁਤ ਲੱਗੀ ਹੋਈ ਆ ਸੌਸ ਆਪਣੀ ਝੁਲਾ ਲਓ ਆਪਾਂ ਜੀ ਤੁਹਾਨੂੰ ਦਿੱਤੀ ਹੈ ਨਾ ਤੇ ਇਸ ਤੋਂ ਬਾਅਦ ਚਾਹ ਆ ਰਹੀ ਆ ਹਾਂ ਚੱਕ ਹੋ ਗਿਆ ਹੁਣ ਚਾਹ ਮਗਰ ਆ ਰਹੀ ਹੈ ਤੇ ਚਾਹ ਚੂਹ ਪੀ ਕੇ ਆਪਾਂ ਫਿਰ ਨਿਕਲ ਜਾਣਾ ਪੈਂਗੋਂਗ ਲੇਕ ਸੈੱਟ ਹੋ ਗਏ ਨੇ ਰਸਤਾ ਲਿਆ ਇੱਥੋਂ ਸ਼ੋਰਟਕੱਟ ਸਵਿਫਟ ਗੱਡੀ ਵਿੱਚ ਅਤੇ ਬਾਕੀ ਤੁਸੀਂ ਰੋਡ ਚੈੱਕ ਕਰੋ ਅਸੀਂ ਕਰੋੜਾ ਉਹ ਸਾਡਾ ਪਲਾਨ ਹੋ ਗਿਆ ਚੇਂਜ ਤੇ ਅਸੀਂ ਹੁਣ ਜਾ ਰਹੇ ਹਾਂ ਨੁਬਰਾ ਵੈਲੀ ਤੇ ਨੁਬਰਾ ਵੈਲੀ ਤਕਰੀਬਨ ਮੇਰੇ ਖਿਆਲ ਨਾਲ ਇੱਥੋਂ ਹੀ ਸ਼ੁਰੂ ਹੋ ਜਾਂਦੀ ਹੋਊਗੀ ਸ਼ਾਇਦ ਤੇ ਬਾਕੀ ਤੁਸੀਂ ਵਿਊ ਚੈੱਕ ਕਰੋ ਇੱਕ ਵਾਰੀ ਰਸਤੇ 'ਚ ਥੋੜ੍ਹੀ ਬੱਜਰ 'ਚ ਖਿਲ ਰਹੇ ਆ ਥੋੜ੍ਹਾ ਜਿਹਾ ਮੋਟਰਸਾਈਕਲ ਨੂੰ ਚਾਹੀਦਾ ਥੋੜ੍ਹਾ ਜਿਹਾ ਹੌਲੀ ਚਲਾਉਣ ਬਾਕੀ ਨਜ਼ਾਰਾ ਪੂਰਾ ਇੱਥੋਂ ਸੜਕ ਠੀਕ ਆ ਅਤੇ ਵਿਊ ਅਲਟੀਮੇਟ ਆ ਚੈੱਕ ਕਰੋ ਜ਼ਰਾ ਸਿੱਧਾ